चलो प्यार बड़ो बनाओ नमस्कार सत श्री अकाल आदाब आज दी शाम इज गोइंग टू बी वेरी वेरी म्यूजिकल बिकॉज़ आज मेरे नाल होंगे जयदेव कुमार जी द म्यूजिक डायरेक्टर एक दिग्गज कलाकार अपनी इंडस्ट्री के विच जय कुमार जी वेलकम टू वॉइस आजकल सिडनी थैंक यू नवनीत सारे नु सत श्री अकाल प्यार मैनु खुद बड़ा अच्छा लग रहा थोड़े नाल जद भी गल हुई तो वॉइस आजकल देख रहे सारे दर्शकों नु मेरे वालों बहुत सत श्री अकाल प्यार नमस्कार आदाब जयदेव कुमार इट्स अ बिग नेम नाम सुन दे दमदार शख्सियत बट अगर मैं लेके जावा वापस शुरुआत दे दिनों दे विच शुरुआत दी स्ट्रगल चार लाइन दे विच स्ट्रगल दे क्योंकि फादर मेरे खुद म्यूजिक डायरेक्टर सन है ना हां जी के पन्ना लाल जी उन्हां दा नाम सीगा बहुत उन्होंने डाची वालिया गाना हुने मेरी वाइफ ने गाया उन्हां दा उत्ते पूरा सारी दुनिया सुन रही है उस गाने नूं ते रिक्रिएट कीता ऐसी उन्हां दा म्यूजिक बट असी बहुत छोटे सन ते ओह उन्हां दी इंतकाल हो गया फिर मुश्किलातां दा दौर शुरू हो गया असी छे भैन भरा ते मदर सन साडे कल्ले ते उस तों बाद लेकिन चलदा रहा सिलसिला असी वड्डे हुंदे गए हौली हौली फिर मेरी सिस्टर दी मैरिज हुई चंदन दास जी नाल फिर म्यूजिक साडे घर च वापस आया फिर उन्होंने मैनू कहा कि भी हुण तू कर क्योंकि जिम्मेदारी लैनी सीगी वड्डी सिस्टर दा विआह हो गया सी उन्होंने गिटार लेके दिती और इस तरीके नाल मैं म्यूजिक दा सफर मेरा शुरू हो नाउ यू आर ब्लेस्ड टू बी बोर्न इन द फैमिली जिथे पिताजी श्री के पन्नालाल जी नो वंडरफुल ग्रेट म्यूजिशियन ते उन्होंने जीन्स डेफिनेटली ट्रांसफर हो एंड देन यू लर्नड इट फ्रॉम चरणजीत आहूजा जी इज दैट राइट या मैं गल दसांगा कि आहूजा साहब मेरे फादर दे नाल मैंडलिन बजांदे सी म्यूजिक बहुत इंस्पायर करता है अज भी करता है पहले भी करता सी मेरी भी दिल इच्छा सी कि मैं उन्होंने जुड़ जावा ते उन्हां दा वड्डा पद है कि उन्होंने मैनु अपने नाल बहुत साल एज एन असिस्टेंट रखिया और हर चीज बरीकी नाल टेक्निकली भी और बहुत जो बरीकी होंगी म्यूजिक दी उन्हां दे नाल उन्हां नूं वेख वेख के असीं सिखिया वंडरफुल कहिंदे भी दिल लैगी कुड़ी गुजरात दी इहदा आइडिया किवें शुरू होया मतलब वाज इट हूज आइडिया वाज इट म्यूजिक दा ते गाने दा ते लिरिक्स जिहड़ियां सीगियां इह मिल के इक जदों प्लान बणाया उस वक्त दी कोई याद ओह तों पहले असीं इक एल्बम कीती सी ओह असीं टी सीरीज नूं दित्ती सी ओह सुपर फ्लॉप हो गई सी साडी एल्बम बहुत किसी ने सुनी नहीं वो एल्बम ते लेकिन वो एल्बम टाइम्स म्यूजिक शुरू हो रहा थी उन्होंने वो एल्बम सुन ली उन्होंने एल्बम सुनी और उन्होंने कहा यार मुंडा गाँदा ठीक जस्सी ने हाँ जी उन्होंने जस्सी नु कॉन्टैक्ट किया कि भी असि इस तरह कंपनी लॉन्च कर रहे हैं जस्सी नु कुछ पता नहीं सी भी किन्ना वड्डा ग्रुप है या किस ने जस्सी अपनी शर्तां ते शर्तां रखी जा रहा है लेकिन हरभजन दे कर जस्सी नूं बुलाया ते ओ जस्सी नूं हरभजन ने समझाया हरभजन ने बड़ी इंटरेस्टिंग गल है हरभजन ने समझाया यार तू रिकॉर्डिंग कर लै इहनां नाल इट्स अ वेरी बिग ग्रुप तुसीं ज्वाइन करो इहनां ते जस्सी ज्वाइन कर गया फिर इहनां ने बॉम्बे आए बॉम्बे आके इहनां ने 8 गाने रिकॉर्ड कर उहदे च मैं नहीं सीगा इत्थे बॉम्बे दे दिग्गज सारे कलाकार सीगे उहनां ने मिल के ओह एल्बम बना ली लेकिन एल्बम जब रिलीज होने जा रही थी एक जगह पे मास्टरिंग होती है स्टूडियो के हाँ जी वो मास्टरिंग पे जब जा रही थी तो वो जो बंदा मास्टरिंग कर रहे थे वो कहता है यार एल्बम बहुत सोहनी बनी है एक गाना अच्छा बन जाए ना चलन वाला तो सारे गाने चल जाए उन्होंने मास्टर रोक दिया नवी कंपनी से टाइम म्यूजिक और वो एक गाना जो उन्होंने किया दैन जस्सी ने उन्होंने कहा कि भी ये एक गाना चलो मैं बाकी गाने बॉम्बे कर लेने हूँ केड़ा बार बार बॉम्बे जाएगा गाना जयदेव नाल कर रहे क्योंकि मेरे नाल उहदी यारी सिखी ते उह कहिंदा यार जद ए आए ते तद मेरा ते ना ही नहीं सी कहिंदा तद मैं कह नहीं सकदा सी उहनां नूं लेकिन हुण चलो एक गाना बनाना ते मैं जयदेव तैनूं वार देना ते तू प्लीज एक गाना तू बना और उह गाना सीगा दिल लै गई कुड़ी गुजरात और ए देखो ਉਹ ਵੀ ਕਿੰਨੀ ਬੇਵਕੂਫੀ ਵਾਲੀ ਗੱਲ ਹੈ ਅਸੀਂ ਪੰਜਾਬ ਦੀ ਨਹੀਂ ਕਰਕੇ ਗੁਜਰਾਤ ਦੀ ਕਰ ਰਹੇ ਹਾਂਜੀ ਕਿਉਂਕਿ ਮੈਂ ਤੁਹਾਨੂੰ ਦੱਸਾਂ ਕਿਉਂਕਿ ਆਲਵੇਜ਼
मैं हमेशा जो जर्नी है दे हिसाब नाल लै बोलना कि हिट जेड़ा है ना वो बेवकूफी नाल ही आ सकता, बहुत समझदारी तुसी करोगे हिट नहीं बन सकता। हिट नाल हिट इज समथिंग एक्सीडेंट, एक्सीडेंट है वो, इट्स एन एक्सीडेंट। वो कोई उहदी गुजरात दी गर्लफ्रेंड, उहदी गर्लफ्रेंड सी, वो गुजरात चली गई सी जस्सी। अच्छा जी। तो उन्होंने उन्हें अद्धे लाइन गा दित्ती, दिल लै गई कुड़ी गुजरात दी। फिर शाम बटिया सन उन्होंने गाना लिख दिता, ए ट्रेन च जा रहे से हले बॉम्बे। अच्छा जी, ओके। हाँ, वो पहली रिकॉर्डिंग ली, उन्होंने गाना लिख लिया, इन्होंने गा दिता अपना बना के बैठे सी। उस बाद जब गल आई तो कहते यार तुम्हें गाना की लाइने बोल रहे थे बहुत अच्छी थी, दिल लै गई कुड़ी गुजरात दी, चलो उसे करते। और वो गाना फिर मैं रिकॉर्ड। हाँ, जो भी जसमीर जस्सी का नाम लिता जाता है, दिल लगी कुड़ी गुजरात की, तो जयदेव कुमार का नाम जरूर उठ के आता, कहते ट्रेन नू एक इंजन मिल गया तो उसके नाल ही बाकी दी गड्डी भी चली गई। ऐसा ही होया ना, फिर यह गाना बनिया। उस तो बाद फिर बाकी हिस्ट्री, क्योंकि गाना देखो अज मैं हमने पाया सीगा कि हम तो मास्क का जमाना आ गया, लोग मास्क लगा बैठे ने, मास्क लगा के लोग की सेलिब्रेशन कर रही ने लेडीज, एंड उन्होंने गाना लाया दिल लगी कुड़ी गुजरात। सो 99 तो लेके आए, देखो 2020 आ गया। तो दिस इज ए ब्लेसिंग सारे नु हैगी सी, मैनू जस्सी नु श्याम भटिया जी नु ए सारी कंपनी नु ब्लेसिंग हुई सी। और आए देखो मैनू लगता है कि हुन थर्ड जनरेशन ने गाना कैरी ऑन कर रही है और एक्सेप्ट कर रही है, दिस इज द बिगेस्ट थिंग। ਤੁਸੀਂ ਹੁਣ ਹਰਭਜਨ ਮਾਨ ਜੀ ਦਾ ਨਾਮ ਲਿਆ, ਮੈਂ ਖਿਆਲ ਉਹਨਾਂ ਦੇ ਨਾਲ ਤੁਸੀਂ 8-10 ਮਿਊਜ਼ਿਕ ਐਲਬਮਸ ਕੀਤੀਆਂ ਹੈਗੀਆਂ, ਉਹਨਾਂ ਦੇ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਵੁੱਡ ਹੈਵ ਬੀਨ ਐਬਸੋਲੂਟਲੀ ਵੰਡਰਫੁਲ ਐਂਡ ਡਿਲਾਈਟ ਦੈਟ ਯੂ ਚੈਰਿਸ਼ ਫੋਰਐਵਰ। ਉਹਦੇ ਵਿੱਚੋਂ ਕੋਈ ਐਸੀ ਮਿੱਠੀ ਯਾਦ ਵੀ ਜਿਹੜੀ ਕਹਿੰਦੇ ਵੀ ਬਾਰ ਬਾਰ ਹੀ ਬਦੁਕ ਆਉਂਦੀ ਹੈ ਹਰਭਜਨ ਮਾਨ ਦੇ ਨਾਲ? ਹਰਭਜਨ ਨਾਲ ਤੇ ਬੜੀ ਸਾਰੀ ਯਾਦਾਂ ਜੁੜੀਆਂ ਹੋਈਆਂ ਨੇ, ਔਰ ਮੈਨੂੰ ਲੱਗਦਾ ਗੱਲਾਂ ਗੋਰੀਆਂ ਦੇ ਵਿੱਚ ਟੋਏ ਹਨਾ ਬੜੀ। ਅਸੀਂ ਮੈਨੂੰ ਇੱਕ ਬੜੀ ਆ ਰਹੀ ਹੈ ਗੱਲ, ਮੈਂ ਆਇਆ ਸੀ ਸਰਦੂਲ ਸਿਕੰਦਰ ਜੀ ਦੀ ਰਿਕਾਰਡਿੰਗ ਕਰਨ ਬੰਬੇ। ਅੱਛਾ ਜੀ। ਤੇ ਮੈਂ ਮਿਲਿਆ ਬਾਬੂ ਸਿੰਘ ਮਾਨ ਜੀ ਨੂੰ, ਮੈਂ ਬਾਬੂ ਸਿੰਘ ਮਾਨ ਜੀ ਦਾ ਬਹੁਤ ਮੁਰੀਦ ਸੀਗਾ। ਹਾਂਜੀ, ਆਪਣੇ ਘਰ ਲੈ ਗਏ, ਮੈਨੂੰ ਗਾਣੇ ਸੁਣਾਉਣੇ ਸ਼ੁਰੂ ਕਰਤੇ ਉਹਨਾਂ ਨੇ। ਅਸੀਂ ਖਰਚੇ ਬੈਠੇ 4 ਬੰਗਲਾ, ਤੇ ਉਹਨਾਂ ਨੇ ਇਹ ਮੈਨੂੰ ਬੋਲ ਕੇ ਸੁਣਾਇਆ। ਮੈਂ ਅੱਛਾ ਜੀ ਉਹਨੂੰ, ਹਾਂ ਮੈਂ ਉਹਦੇ ਤੇ ਮਾਰਕਿੰਗ ਕਰਤੀ, ਮੈਂ ਕਿਹਾ ਗਾਣਾ ਮੇਰਾ ਹੋ ਗਿਆ। ਫਿਰ ਹਰਭਜਨ ਵਗੈਰਾ ਅਸੀਂ ਸਾਰੇ ਐਲਬਮ ਕਰਨ ਆਏ, ਤੇ ਹਰਭਜਨ ਉਸ ਵੇਲੇ ਦਿਲ ਲੈ ਕੇ ਚੱਲ ਗਿਆ ਸੀ। ਹਰਭਜਨ ਕਹਿੰਦਾ ਯਾਰ ਕੋਈ ਦਿਲ ਲੈ ਕੇ ਟਾਈਪ ਹੋਣਾ ਚਾਹੀਦਾ ਗਾਣਾ ਇਹਦੇ ਵਿੱਚ। ਤੇ ਅਸੀਂ ਅਸੀਂ ਏਅਰਪੋਰਟ ਖੜੇ ਸੀ, ਏਅਰਪੋਰਟ ਖੜੇ, ਮੈਂ ਕਿਹਾ ਹਰਭਜਨ ਇਹ ਮੈਂ ਰੱਬ ਤੋਂ ਡਰ ਕੇ ਇਹ ਗੱਲ ਕਹਿੰਦਾ। ਮੈਂ ਉਸ ਵੇਲੇ ਕਿਹਾ ਕਈ ਵਾਰ ਬਾਣੀ ਉੱਪਰ ਵਾਲਾ ਸੁਣ ਲੈਂਦਾ ਨਾ, ਤੇ ਮੈਂ ਹਰਭਜਨ ਨੂੰ ਕਿਹਾ ਕਿ ਮੈਂ ਹਰਭਜਨ ਏਅਰਪੋਰਟ ਤੇ ਖੜਿਆ, ਤੈਨੂੰ ਕੋਈ ਨੀ ਪਛਾਣਦਾ ਇੱਥੇ। ਕਹਿੰਦਾ ਹਾਂ। ਮੈਂ ਕਿਹਾ ਜਿਹੜਾ ਗਾਣਾ ਮੇਰੇ ਕੋਲ ਹੈ ਨਾ ਉਹ ਜਿਸ ਦਿਨ ਰਿਕਾਰਡ ਕਰਕੇ ਵੀਡੀਓ ਬਣੇਗਾ, ਐਸੀ ਏਅਰਪੋਰਟ ਤੇ ਆਪਾਂ ਮਿਲਾਂਗੇ, ਦੇਖੀ ਕੀ ਹੋਇਆ। ਮੈਂ ਕਿਹਾ ਸਾਰੇ ਬੰਦੇ ਤੈਨੂੰ ਫੜਨ। ਔਰ ਫਿਰ ਅਸੀਂ ਬੰਬੇ ਗਏ, ਉਹਨੂੰ ਨੀ ਪਤਾ ਸੀ ਗਾਣਾ, ਕਹਿੰਦੇ ਕਿਹੜਾ ਗਾਣਾ ਯਾਰ ਕਿੱਥੇ ਕਹਿ ਰਹੇ ਹੋ? ਮੈਂ ਕਿਹਾ ਗਾਣਾ ਤੇ ਮਾਨ ਸਾਹਿਬ ਕੋਲ ਪਿਆ। ਮਾਨ ਸਾਹਿਬ ਕਹਿੰਦੇ ਯਾਰ ਮੈਂ ਤੇ ਸਾਰੇ ਸੁਣਾ ਤੇ। ਮੈਂ ਕਿਹਾ ਬੈਗ ਗੱਲਾਂ ਗੋਰੀਆਂ ਦੇ ਵਿੱਚ ਟੋਏ, ਇਹ ਗਾਣਾ ਰਿਕਾਰਡ ਕਰਾਂਗੇ। ਫਿਰ ਉਹ ਗਾਣੇ ਦੀ ਮੱਟੀ ਹੁਣ ਬਣਾਈ ਹੋਈ ਸੀ। ਹਾਂ, ਫਿਰ ਇਹ ਗਾਣਾ ਰਿਕਾਰਡ ਹੋਇਆ, ਉਹਨਾਂ ਕੋਲ ਗਾਣਾ ਪਿਆ ਸੀ। ਔਰ ਸਰਪ੍ਰਾਈਜ਼ ਹੀ, ਫਿਰ ਇਹ ਗਾਣਾ ਜਦ ਗਾਇਆ ਹਰਭਜਨ, ਕਹਿੰਦਾ ਕਿ ਹਰਭਜਨ ਭੂਸ਼ਣ ਕੁਮਾਰ ਦੀ ਵੀ ਦੇਖੋ ਐਲਬਮ ਪਹਿਲੀ ਸੀ, ਤੀਸਰੀ ਸੀ। ਅੱਛਾ ਜੀ, ਓਕੇ। ਹਾਂਜੀ, ਫਸਟ ਪੌਪ ਐਲਬਮ ਸੀ। ਤੇ ਫਿਰ ਉਹ ਸਾਰੇ ਫਿਰ ਟੀ ਸੀਰੀਜ਼ ਦੇ ਨਾਲ ਅਸੀਂ ਜੁੜੇ ਉਸ ਵਾਰ ਨੇ, ਤੇ ਹਰਭਜਨ ਦੇ ਨਾਲ ਜਦ ਗੱਲਾਂ ਗੋਟ ਰਿਲੀਜ਼ ਹੋਇਆ, ਅਸੀਂ ਫਿਰ ਏਅਰਪੋਰਟ ਤੇ ਖੜੇ ਹੋਏ ਸੀ। ਉਹ ਲੋਕੀ ਆ ਗਏ ਸਾਰੇ ਆਟੋਗ੍ਰਾਫ ਲੈਣ, ਤੇ ਮੈਂ ਫਿਰ ਉਸ ਵੇਲੇ ਥੈਂਕਸ ਕੀਤਾ ਉੱਪਰ ਵਾਲੇ ਦਾ ਕਿ ਮੈਨੂੰ ਪਤਾ ਸੀਗਾ ਕਿ ਉਹਨਾਂ ਨੇ ਇਹ ਗਾਣਾ ਫਿਰ ਸਾਨੂੰ ਬਖਸ਼ਿਆ ਹੈ। ਔਰ ਹਰਭਜਨ ਕਹਿੰਦਾ ਯਾਰ ਤੂੰ ਉਹ ਗੱਲ ਕਹੀ ਸੀ, ਹਰਭਜਨ ਨੂੰ ਵੀ ਇਹ ਗੱਲ ਚੇਤੇ ਅੱਜ ਤੱਕ, ਤੇ ਜਦ ਵੀ ਅਸੀਂ ਮਿਲਣੇ ਕਹਿੰਦੇ ਯਾਰ ਤੂੰ ਇਹ ਗੱਲ ਕਹੀ ਸੀ ਔਰ ਇਹ ਪੂਰੀ ਹੋਈ, ਤੇ ਤੁਹਾਡੀ ਗੱਲ ਜਦ ਪੂਰੀ ਹੋ ਜਾਏ ਤਾਂ ਮਤਲਬ ਰੱਬ ਤੁਹਾਡੇ ਨਾਲ, ਤੁਹਾਡੇ ਆਸ਼ੀਰਵਾਦ ਦੇ ਰਿਹਾ ਤੁਹਾਨੂੰ। ਕਹਿੰਦੇ ਵੀ ਜ਼ੁਬਾਨ ਤੇ ਸਰਸਵਤੀ ਬੈਠੀ ਹੁੰਦੀ ਵੀ ਕਿਹੜੀ ਗੱਲ ਕਦੋਂ ਸੱਚ ਹੋ ਜਾਣੀ ਹੈ, ਉਹੀ ਗੱਲ ਹੋਈ। ਹਾਂਜੀ ਹਾਂਜੀ। ਅੱਛਾ, ਜਦੋਂ ਆਪਾਂ ਮਾਨ ਸਾਹਿਬ, ਹਰਭਜਨ ਮਾਨ ਦੀ ਗੱਲ ਸੀ, ਮਾਨ ਸਾਹਿਬ ਦੇ ਕਰਦੇ ਕਰਦੇ ਬੱਬੂ ਮਾਨ ਦੀ ਇੱਕ ਸੌਣ ਦੀ ਝੜੀ ਆਈ ਸੀਗੀ ਵੀ ਜਿਹੜੀ ਸੁਪਰ ਡੁਪਰ ਹਿੱਟ ਗਈ, ਤੇ ਉਹਦੇ ਵਿੱਚ ਸਾਰਾ ਮਿਊਜ਼ਿਕ ਤੁਹਾਡਾ ਸੀਗਾ। ਤੁਹਾਡਾ ਦਿਲ ਲੈ ਗਈ ਆ ਗਿਆ ਸੀ, ਵਰਲਡ ਵਾਈਡ ਚੱਲ ਰਿਹਾ ਸੀ, ਉਸ ਤੋਂ ਬਾਅਦ ਗੱਲਾਂ ਗੋਰੀਆਂ ਆ ਗਿਆ, ਲੋਕਾਂ ਦੀ ਔਰ ਕੰਪਨੀ ਦੀ ਸਾਰਿਆਂ ਦੀ ਐਕਸਪੈਕਟੇਸ਼ਨ ਮਤਲਬ ਬਹੁਤ ਜ਼ਿਆਦਾ ਸੀ। ਫਿਰ ਬੱਬੂ ਮਾਨ ਜਦ ਆਇਆ ਤੇ ਮੈਨੂੰ ਭੂਸ਼ਣ ਜੀ ਨੇ ਬੁਲਾ ਕੇ ਕਿਹਾ
ਕਹਿੰਦੇ ਜੀ ਇਹਦੀ ਪਹਿਲੀ ਐਲਬਮ ਆ ਚੁੱਕੀ ਹੈ ਪਿੰਡ ਪਹਿਰਾ ਲੱਗਦਾ, ਕਹਿੰਦੇ ਉਹ ਬਹੁਤ ਜ਼ਿਆਦਾ ਵਿਕੀ, ਬਹੁਤ ਜ਼ਿਆਦਾ ਵਿਕੀ ਹੈ। ਤੇ ਜੈਦੇਵ ਜੀ ਅਗਰ ਆਪਾਂ ਇਸ ਤੋਂ ਡਬਲ ਨਹੀਂ ਗਏ ਫਿਰ ਇਹ ਸਮਝ ਲੈਣਾ ਕਿ ਤੇਰਾ ਕਰੀਅਰ ਖਤਮ ਹੋ ਜਾਏਗਾ। ਮਾਨ ਤੇ ਠੀਕ ਹੈ ਆਪਣੀ ਜਗ੍ਹਾ ਤੇ ਖੜਾ ਰਹੇ, ਕੰਪਨੀ ਚੱਲਦੀ ਰਹੇਗੀ, ਲੇਕਿਨ ਤੈਨੂੰ ਪ੍ਰੋਬਲਮ ਆ ਜਾਏਗੀ ਕਿ ਵੀ ਤੂੰ ਇਹਨੂੰ ਹੈਂਡਲ ਨਹੀਂ ਕਰ ਸਕਿਆ। ਤੇ ਮੈਨੂੰ ਪਤਾ ਅਸੀਂ 6 ਮਹੀਨੇ ਲਾਏ ਜੀ ਸਿਟਿੰਗ ਤੇ, ਗਾਣੇ ਚੱਲਦੇ ਗਏ, ਯਾ ਇਟ ਟੇਕਸ ਟਾਈਮ। ਫਿਰ 6 ਮਹੀਨੇ ਬਾਅਦ ਜਦ ਐਲਬਮ ਪੂਰੀ ਅਸੀਂ ਰਿਲੀਜ਼ ਕੀਤੀ, ਰਾਤ ਦੇ 12 ਵਜੇ ਹੋਣਗੇ, ਮੈਂ ਦਿੱਲੀ ਰਹਿੰਦਾ ਸੀ ਤਾਂ ਮੈਨੂੰ, ਫਿਰ ਮੈਨੂੰ ਬੁਲਾਇਆ ਭੂਸ਼ਣ ਜੀ ਨੇ, ਕਹਿੰਦੇ ਕਿੱਥੇ ਹੋ ਤੁਸੀਂ? ਮੈਂ ਕਿਹਾ ਦਿੱਲੀ। ਕਹਿੰਦੇ ਵੀ ਤੁਸੀਂ ਸਵੇਰੇ ਆਫਿਸ ਹੋ। ਸਵੇਰੇ ਆਫਿਸ ਗਿਆ, ਉਹ ਕਹਿੰਦੇ ਪਹਿਲਾ ਲੋਟ ਸਰਜਾ ਲੱਗਦਾ ਸੀਗਾ ਔਰ ਉਹ ਕੱਲ ਰਾਤ ਰਾਤ ਹੀ ਖਤਮ ਹੋ ਗਿਆ। ਸੋ ਹਾਂਜੀ ਹਾਂਜੀ, ਉਹ ਐਸੀ ਐਲਬਮ ਸੀ ਜੋ ਮੈਨੂੰ ਲੱਗਦਾ ਵਿਦ ਇਨ 2 ਡੇਜ਼ 1 ਕਰੋੜ ਐਲਬਮ ਵਿਕੀ ਸੀ। ਅਰੇ ਵਾਹ, ਅਰੇ ਵਾਹ। ਤੇ ਫਿਰ ਭੂਸ਼ਣ ਜੀ ਬੜੇ ਖੁਸ਼ ਹੋਏ ਔਰ ਹੀ ਕਾਲਡ ਮੀ ਔਰ ਸੇਸ ਕਿ ਯਾਰ ਮੈਂ ਵੀ ਸੋਚਿਆ ਸੀ ਕਿ ਵੀ ਏਦਾਂ ਵੀ ਹੋ ਜਾਏਗਾ, ਬਟ ਮੈਂ ਸੋਚਦਾ ਕਿ ਉਹਦੇ ਵਿੱਚ ਬੱਬੂ ਮਾਨ, ਟੀ ਸੀਰੀਜ਼, ਮੈਂ ਸਾਰੇ ਇਕੱਠੇ ਸੀ। ਇਟਸ ਏ ਟੀਮ ਵਰਕ ਔਰ ਇਹ ਪੂਰੀ ਟੀਮ ਨੂੰ ਮੈਨੂੰ ਲੱਗਦਾ ਕਿ ਬਹੁਤ ਸਕਸੈਸ ਮਿਲੀ, ਬਲੈਸਿੰਗ ਮਿਲੀ ਉੱਪਰ ਵਾਲੇ। ਐਜ਼ ਏ ਮਿਊਜ਼ਿਕ ਡਾਇਰੈਕਟਰ ਜਦੋਂ ਤੁਸੀਂ ਬੱਬੂ ਨਾਲ ਕੰਮ ਕੀਤਾ, ਸ਼ੁਰੂਆਤ ਕੀਤੀ, ਪਹਿਲੀ ਵਾਰੀ ਮੁਲਾਕਾਤ ਕਿੱਥੋਂ ਹੋਈ? ਉਹ ਟੀ ਸੀਰੀਜ਼ ਹੀ ਹੋਈ ਸੀ, ਭੂਸ਼ਣ ਜੀ ਨੇ ਬੁਲਾਇਆ ਸੀ। ਅੱਛਾ ਜੀ, ਦੈਟਸ ਰਾਈਟ। ਹਾਂ, ਉੱਥੇ ਉਹਨਾਂ ਨੇ ਕਿਹਾ ਕਿ ਵੀ ਬੱਬੂ ਨੂੰ ਉਹਨਾਂ ਨੇ ਆਪਸ਼ਨਸ ਦਿੱਤੀਆਂ ਸੀ ਕਿ ਵੀ ਆਨੰਦ ਰਾਜ ਹੈ ਜਾਂ ਹੋਰ ਪ੍ਰੋਜੈਕਟ, ਕਿਹਦੇ ਨਾਲ ਕੰਮ ਕਰਨਾ। ਬੱਬੂ ਕਹਿੰਦਾ ਮੈਂ ਜੈਦ ਨਾਲ ਕੰਮ। ਉੱਥੇ ਅਸੀਂ ਮਿਲੇ, ਬਟ ਬੱਬੂ ਇਸ, ਮੈਂ ਐਲਬਮ ਕੀਤੀ ਅਸੀਂ ਸਾਰਾ ਕੁਛ ਹੈ ਨਾ, ਬੱਬੂ ਨੂੰ ਬਹੁਤ ਮਿਹਨਤੀ ਬੰਦਾ ਹੈ ਔਰ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਕਿਉਂਕਿ ਮੈਂ ਸਵੇਰੇ ਉੱਠ ਕੇ ਉਹਦਾ ਰਿਆਜ਼ ਕਰਾਉਣਾ ਸਾਰਾ ਕਰਨਾ ਕਿ ਵੀ ਏਦਾਂ ਸੁਰ ਲਾਉਣਾ, ਏਦਾਂ ਇਹ ਕਰਨਾ, ਉਹਨੂੰ ਪ੍ਰੋਪਰ ਟ੍ਰੇਨ ਕੀਤਾ ਕਿਉਂਕਿ ਉਸ ਵੇਲੇ ਤੱਕ ਉਹਨਾਂ ਨੇ 21 ਐਲਬਮ ਦਿੱਤੀ ਸੀ ਉਹਨਾਂ ਨੂੰ। ਰਿਕਾਰਡਿੰਗ, ਪ੍ਰੋਫੈਸ਼ਨਲ ਰਿਕਾਰਡਿੰਗ ਦਾ ਬਹੁਤ ਜ਼ਿਆਦਾ ਐਕਸਪੀਰੀਅੰਸ ਨਹੀਂ ਸੀਗਾ, ਲੇਕਿਨ ਉਸ ਐਲਬਮ 'ਚ, ਹਾਂ ਉਸ ਐਲਬਮ 'ਚ ਅਸੀਂ ਪੂਰਾ ਰਿਆਜ਼ ਕਰਾਉਣਾ ਉਹਨੂੰ ਸਵੇਰੇ, ਫਿਰ ਸੈੱਟ 'ਤੇ ਲੈ ਕੇ ਜਾਣਾ, ਸਟੂਡੀਓ ਲੈ ਕੇ ਜਾਣਾ। ਮੈਨੂੰ ਯਾਦ ਹੈ ਜਦ ਤੁਸੀਂ ਸੌਂਦੀ ਚੜੀ 'ਤੇ ਦੇਖਣਾ, ਉਹਨਾਂ ਨੇ ਹਰਭਜਨ ਮਾਨ ਦਾ ਵੀ ਥੈਂਕਸ ਕੀਤਾ ਐਲਬਮ ਦੇ ਵਿੱਚ। ਹਾਂਜੀ, ਉਹ ਕਿਉਂ ਕੀਤਾ? ਕਿਉਂਕਿ ਹਰਭਜਨ ਆਪਣੇ ਨਾਲ ਗੁੜ, ਕਾਲੀ ਮਿਰਚਾਂ ਅਤੇ ਮਿਸ਼ਰੀ ਲੈ ਕੇ ਆਉਂਦਾ ਜਦ ਗਾਉਣਾ ਹੁੰਦਾ ਨਾ। ਬੱਬੂ ਨੂੰ ਦਿੱਤੀ ਕਿ ਵੀ ਇਹ ਤੂੰ ਕਰ ਲੈ, ਜੈਦੇਵ ਦੀ ਡਬਿੰਗ ਹੈ, ਡਬਿੰਗ ਬਹੁਤ ਔਖੀ ਹੋਣੀ ਕਿਉਂਕਿ ਜੈਦੇਵ ਪਰਫੈਕਟ ਕਰਾਏਗਾ। ਤੇ ਮੈਨੂੰ ਯਾਦ ਹੈ ਜਦ ਲਾਸਟ ਅਸੀਂ ਗਾਣਾ ਡਬ ਕੀਤਾ ਬੱਬੂ ਦਾ, ਤੇ ਬੱਬੂ ਕਹਿੰਦਾ ਵੀ ਮੈਨੂੰ ਇਹ ਨੀ ਪਤਾ ਕਿ ਮੈਂ ਕੀ ਗਾਇਆ, ਬਟ ਇਸ ਤੋਂ ਬਾਅਦ ਇੰਨੀ ਮਿਹਨਤ ਮੇਰੇ ਤੋਂ ਨਹੀਂ ਹੋਈ। ਔਰ ਉਸ ਦਿਨ ਤੋਂ ਬਾਅਦ ਅਸੀਂ ਫਿਰ ਮਿਲੇ, ਲੇਕਿਨ ਉਹਨਾਂ ਨੂੰ ਮੈਂ ਕਿਹਾ ਕਿ ਯਾਰ ਤੁਸੀਂ, ਤੁਹਾਡੀ ਆਵਾਜ਼ ਇੰਨੀ ਸੋਹਣੀ ਹੈ, ਇੰਨੀ ਸੋਹਣੀ ਹੈ, ਇੰਨੀ ਮਿੱਟੀ ਆਵਾਜ਼ ਹੈ, ਔਰ ਤੁਸੀਂ ਇਸ ਚੀਜ਼ ਦਾ ਮਜ਼ਾ ਦੇਖਣਾ ਜਦ ਐਲਬਮ ਆਇਆ। ਔਰ ਐਲਬਮ ਤੋਂ ਬਾਅਦ ਫਿਰ ਰੰਗ ਆਇਆ, ਉਹਨਾਂ ਨੇ ਮਿਹਨਤ ਬਹੁਤ ਕੀਤੀ, ਬਹੁਤ ਰਿਆਜ਼ ਕੀਤਾ ਸੀ, ਬਹੁਤ ਐਵਰੀਥਿੰਗ, ਉਹਨਾਂ ਨੇ ਸਾਰਾ ਕੁਝ ਛੱਡਿਆ ਉਸ ਐਲਬਮ। ਮੇਰਾ ਖਿਆਲ ਹੈ ਉਹ ਰਿਆਜ਼ ਦੇ ਸਦਕੇ ਹੀ ਉਹਨਾਂ ਨੇ ਆਪਣਾ ਇੱਕ ਲੈਵਲ ਉੱਥੇ ਜਾ ਕੇ ਸੈੱਟ ਕਰ ਦਿੱਤਾ ਵੀ ਇਹ ਮੇਰਾ ਮਿਨੀਮਮ ਮਾਰਕ ਹੈਗਾ ਪ੍ਰੈਕਟਿਸ ਕਰਨ ਦਾ। ਉਸ ਤੋਂ ਬਾਅਦ ਕਦੀ ਵੀ ਮੈਂ ਕਿਹਾ ਮੁਸ਼ਕਿਲ ਆਈ ਨਹੀਂ ਹੋਈ, ਤੇ ਜਿਸ ਤਰ੍ਹਾਂ ਉਹ ਕੰਮ ਕਰਦੇ ਚਲੇ ਗਏ ਉਹਦਾ ਉਦੋਂ ਲੋਕਾਂ ਦੇ ਦਿਲਾਂ ਦੇ ਵਿੱਚ ਘਰਦੇ ਚਲੇ ਗਏ। ਵੈਰੀ ਗੁੱਡ ਥਿੰਕਰ ਨਾ ਸਰ, ਉਹ ਜੋ ਲਿਖਦੇ ਨੇ ਉਹ ਲਿਖਦੇ ਨੇ ਲੋਕਾਂ ਦੇ ਅੰਦਰ ਜੋ ਗੱਲ ਚੱਲ ਰਹੀ ਹੈ, ਲੋਕਾਂ ਦੇ ਮੂੰਹ ਦੇ ਅੰਦਰ ਜੋ ਗੱਲ ਚੱਲ ਰਹੀ ਹੈ ਉਹੀ ਗੱਲ ਉਹ ਲਿਖਦੇ ਨੇ, ਉਹ ਲੋਕਾਂ ਦੀ ਸਾਈਕੀ ਜਾਣਦੇ ਨੇ ਔਰ ਥਿੰਕਰ ਨੇ। ਔਰ ਮੈਨੂੰ ਲੱਗਦਾ ਸੋਸ਼ਲ ਜਿੰਨਾ ਉਹ ਨੇ ਕਿ ਹਰ ਗੱਲ ਨੂੰ, ਪੋਲੀਟੀਕਲ ਗੱਲ ਹੋਏ, ਦੇਸ਼ ਦੀ ਗੱਲ ਹੋਏ, ਕੋਈ ਵੀ ਗੱਲ ਹੋਏ, ਜੋ ਉਹਨਾਂ ਦੇ ਮਾਇੰਡ 'ਚ ਆਉਂਦਾ ਇਜ਼ ਵੈਰੀ ਗੁੱਡ ਕਨਵੇ, ਬਹੁਤ ਅੱਛਾ ਕਰਦੇ ਨੇ। ਐਜ਼ ਏ ਰਾਈਟਰ, ਐਜ਼ ਏ ਸਿੰਗਰ ਇਜ਼ ਟ੍ਰੈਮੈਂਡਸ, ਇਜ਼ ਏ ਸੁਪਰ ਸਟਾਰ। ਗੁਰਦਾਸ ਮਾਨ ਦਾ ਲਿਵਿੰਗ ਲੈਜੈਂਡ, ਉਹਨਾਂ ਨਾਲ ਵੀ ਤੁਸੀਂ ਬਹੁਤ ਦੇਰ ਕੰਮ ਕੀਤਾ ਹੈ, ਕਾਫੀ ਦੇਰ ਉਹਨਾਂ ਨਾਲ ਕੰਮ ਕੀਤਾ। ਮੈਂ ਕਿਹਾ ਫਿਲਮ ਦੇਸ਼ ਹੋਇਆ ਪਰਦੇਸ਼ ਸ਼ਾਇਦ ਪਹਿਲੀ ਮੂਵੀ ਸੀ ਜਿਹਦੇ ਪਹਿਲੇ ਉਸ ਟਾਈਮ ਤੇ ਮਾਨ ਸਾਹਿਬ ਨਾਲ ਕੰਮ ਕਰਦਿਆਂ ਹੋਇਆ ਜਿਹੜਾ ਐਕਸਪੀਰੀਅੰਸ ਸੀਗਾ ਉਹ ਮੇਰੇ ਖਿਆਲ ਹੈ ਬਾਕਮਾਲ ਐਕਸਪੀਰੀਅੰਸ ਰਿਹਾ ਹੋਣਾ, ਪਰ ਮੈਂ ਤੁਹਾਡੀ ਜਵਾਨੀ ਪੁੱਛਣਾ ਚਾਹਾਂਗਾ ਉਦੋਂ ਦਾ ਕੋਈ ਕਿੱਸਾ। ਗੁਰਦਾਸ ਮਾਨ ਜੀ ਇੱਕ ਐਸੇ ਸ਼ਖਸ ਨੇ, ਕੋਈ ਕਿੰਨਾ ਵੀ ਹਿੱਟ ਹੋ ਜਾਏ ਉਹਦੀ ਆਖਰੀ ਇੱਛਾ ਇਹ ਹੁੰਦੀ ਕਿ ਮੈਂ ਗੁਰਦਾਸ ਜੀ ਨੂੰ ਮਿਲਣਾ, ਠੀਕ ਹੈ ਨਾ।
ਮੇਰੀ ਜਰਨੀ ਚੱਲ ਰਹੀ ਸੀ ਬਟ ਮੈਂ ਗੁਰਦਾਸ ਜੀ ਨੂੰ ਮਿਲਿਆ ਹੋਇਆ ਸੀ ਬਹੁਤ ਅੱਛਾ ਆਹੂਜਾ ਸਾਹਿਬ ਦੇ ਨਾਲ ਉਹਨਾਂ ਦੀ ਆਕੜ ਆਈ ਜਾਂਦੀ ਐਲਬਮ ਆਈ ਸੀ ਆਹੂਜਾ ਸਾਹਿਬ ਦੇ ਮਿਊਜ਼ਿਕ ਦੇ ਵਿੱਚ ਜਿਹਦੀ ਸਾਰੀ ਡਬਿੰਗ ਨਹੀਂ ਕਰਾਈ ਸੀ ਗੁਰਦਾਸ ਜੀ ਗੁਰਦਾਸ ਜੀ ਮੈਨੂੰ ਜਾਣਦੇ ਸੀ ਬਟ ਅਸੀਂ ਕਈ ਕੰਮ ਹਾਂ ਕੰਮ ਨਹੀਂ ਕੀਤਾ ਸੀ ਬਟ ਜਦ ਸਾਡਾ ਕੰਮ ਸ਼ੁਰੂ ਹੋਇਆ ਮਨਜੀਤ ਜੀ ਨੇ ਬੁਲਾਇਆ ਮੈਨੂੰ ਔਰ ਕਿਹਾ ਕਿ ਵੀ ਤੁਸੀਂ ਇਹ ਮਿਊਜ਼ਿਕ ਕਰਨਾ ਹੈ ਪਹਿਲਾ ਗਾਣਾ ਸੀਗਾ ਸਾਡਾ ਯਾਰ ਪੰਜਾਬੀ ਹੈ ਸਾਡਾ ਪਿਆਰ ਪੰਜਾਬੀ ਉਹ ਫਸਟ ਸੌਂਗ ਕੀਤਾ ਉਹਨਾਂ ਨਾਲ ਫਿਰ ਪੂਰੀ ਐਲਬਮ ਕੀਤੀ ਹੈ ਨਾ ਮੁੜ ਮੁੜ ਯਾਦ ਸਤਾਵੇ ਪਿੰਡ ਦੀ ਗਲੀਆਂ ਦੀ ਫਿਰ ਇਹ ਫਿਲਮ ਆ ਗਈ ਦੇਸ ਹੋਇਆ ਪ੍ਰਦੇਸ਼ ਗੁਰਦਾਸ ਮਾਨ ਜੀ ਜਦ ਤੁਸੀਂ ਉਹਨਾਂ ਨਾਲ ਬੈਠਦੇ ਹੋ ਨਾ ਆਟੋਮੈਟਿਕਲੀ ਤੁਸੀਂ ਉਹਨਾਂ ਤੋਂ ਸਿੱਖਣਾ ਸ਼ੁਰੂ ਕਰ ਦਿੰਦੇ ਕਿਉਂਕਿ ਹੀ ਇਜ਼ ਸੋ ਹੰਬਲ ਹੀ ਇਜ਼ ਸੋ ਡਾਊਨ ਟੂ ਅਰਥ ਔਰ ਜਦੋਂ ਆਉਂਦੇ ਨੇ ਸਟੂਡੀਓ ਜਾਂ ਜਿਹਦੇ ਨਾਲ ਵੀ ਉਹ ਕੰਮ ਕਰਦੇ ਨੇ ਹੀ ਸਰੈਂਡਰਡ ਕਿ ਵੀ ਮੈਨੂੰ ਕੁਛ ਨਹੀਂ ਆਉਂਦਾ ਹੁਣ ਤੁਸੀਂ ਦੱਸਣਾ ਕਿੱਦਾਂ ਕਰੋ ਹੀ ਜਸਟ ਬਿਹੇਵ ਲਾਈਕ ਏ ਕਿਡ ਐਂਡ ਏ ਸਟੂਡੈਂਟ ਔਰ ਉਹਨਾਂ ਨਾਲ ਕੰਮ ਕਰਕੇ ਹਮੇਸ਼ਾ ਇਹ ਸਮਝ 'ਚ ਆਇਆ ਕਿ ਯਾਰ ਕਿ ਹੰਬਲਨੈਸ ਜੋ ਹੈ ਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਲਾਈਫ 'ਚ ਔਰ ਹੀ ਇਜ਼ ਏ ਵੈਰੀ ਥੋਟਫੁਲ ਪਰਸਨ ਬਟ ਉਹ ਹਰ ਗੱਲ ਉਹਨਾਂ ਨੇ ਚੁੱਕ ਕੇ ਹੀ ਕਰਨੀ ਔਰ ਮੈਂ ਤਾਂ ਸੋਚਦਾ ਸੀ ਕਿ ਵੀ ਜਦ ਕੰਮ ਕਰਾਂਗੇ ਬੜੀ ਸਾਡੇ ਟਕਰਾਅ ਹੋਣਗੇ ਜਾਂ ਕੁਛ ਹੋਏਗਾ ਲੇਕਿਨ ਆਲਵੇਜ਼ ਤਦ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਸੁਪਰਬ ਹੈ ਉਹਦਾ ਗੁਰਦਾਸ ਮਾਨ ਜੀ ਦੀ ਸ਼ਖਸੀਅਤ ਇੱਕ ਐਸੀ ਮਿੱਟੀ ਦੀ ਸ਼ਖਸੀਅਤ ਆ ਤੁਸੀਂ ਪ੍ਰੈਕਟੀਕਲੀ ਦੇਖੋ ਹੀ ਇਜ਼ ਐਨ ਇੰਸਟੀਟਿਊਸ਼ਨ ਔਨ ਹਿਸ ਓਨ ਮਤਲਬ ਵਿਦ ਅ ਵੈਲਥ ਆਫ ਐਕਸਪੀਰੀਅੰਸ ਆਫ ਦ ਮਿਊਜ਼ਿਕ ਇੰਡਸਟਰੀ ਦ ਸੌਂਗਸ ਦ ਰਾਈਟਿੰਗ ਦ ਲਿਰਿਕਸ ਐਂਡ ਜਿਹੜਾ ਸਟੇਜ ਉੱਤੇ ਪਰਫਾਰਮੈਂਸ ਵਾਲਾ ਉਹਨਾਂ ਦਾ ਇੱਕ ਨਵਾਂ ਹੀ ਉਹ ਤਜਰਬਾ ਦੇਖਣ ਵਾਲਾ ਕੀ ਹੁੰਦਾ ਬਟ ਉਹਦੇ ਬਾਵਜੂਦ ਦ ਕਾਈਂਡ ਆਫ ਹੰਬਲਨੈਸ ਦੈਟ ਜੈਂਟਲਮੈਨ ਹੈਜ਼ ਇਜ਼ ਅਮੇਜ਼ਿੰਗ ਐਬਸੋਲੂਟਲੀ ਅਮੇਜ਼ਿੰਗ ਯੈਸ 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 ਸਰ ਕਈ ਲੋਕ ਹਿੱਟ ਹੁੰਦੇ ਚਾਰ ਸਾਲ ਪੰਜ ਸਾਲ ਬਾਅਦ ਉਹਨਾਂ ਦਾ ਪਤਾ ਨਹੀਂ ਲੱਗਦਾ ਅਸੀਂ ਛੋਟੇ ਸਨ ਤਦ ਵੀ ਗੁਰਦਾਸ ਮਾਨ ਸੀ ਅਸੀਂ ਹੁਣ ਵੱਡੇ ਹੋ ਗਏ ਤਦ ਵੀ ਗੁਰਦਾਸ ਮਾਨ ਹੈ ਇਹ ਲੰਬਾ ਸਪੈਲ ਜੋ ਹੈ ਨਾ ਜੋ ਕਰਦਾ ਹੈ ਇਹਦਾ ਮਤਲਬ ਉਹਦੇ ਅੰਦਰ ਕੋਈ ਨਾ ਕੋਈ ਸ਼ਕਤੀ ਹੈ ਕੋਈ ਪੇਸ਼ੈਂਸ ਹੈ ਕੋਈ ਹੰਬਲਨੈਸ ਹੈ ਉਹ ਕੁਆਲਿਟੀਜ਼ ਨੇ ਉਹਨਾਂ ਨੂੰ ਅੱਜ ਤੱਕ ਰਹਿ ਕੇ ਰੱਖਿਆ ਔਰ ਐਵਰੀ ਡੇ ਮਤਲਬ ਉਹ ਹੀ ਥੋਟ ਹੋਈ ਜਾ ਰਹੇ ਨੇ ਔਰ ਜੋ ਕਹਿੰਦੇ ਨੇ ਉਹ ਕਮਾਲ ਹੀ ਕਹਿੰਦੇ ਬਿਲਕੁਲ ਬਿਲਕੁਲ ਕਹਿੰਦੇ ਵੀ ਉਹ ਨਾ ਪੰਜਾਬੀ ਇੰਡਸਟਰੀ ਦਾ ਬਾਬਾ ਬੋਰਡ ਹੈ ਬੋਰਡ ਦਾ ਬੁਲਟ ਹੈ ਵੀ ਜਿਹੜਾ ਬਹੁਤ ਡੂੰਘੀਆਂ ਤੇ ਐਬਸੋਲੂਟਲੀ ਸਟਰੋਂਗ ਹੈ ਹੁਣ ਜਦੋਂ ਮੈਂ ਵਾਪਿਸ ਜੈਦੇਵ ਕੁਮਾਰ ਜੀ ਦੇ ਗੱਲ ਆਵਾਂ ਮੇਰੇ ਖਿਆਲ ਹੈ ਇੰਡਸਟਰੀ ਦੇ ਸਾਰੇ ਵੱਡੇ ਵੱਡੇ ਦਿੱਗਜ ਇਹਨਾਂ ਨਾਲ ਜ਼ਰੂਰ ਕੰਮ ਕੀਤਾ ਜਿਵੇਂ ਬੜੇ ਸੁਰੀਲੇ ਹੰਸ ਰਾਜ ਹੰਸ ਜੀ ਸੰਦੂਰ ਸਿਕੰਦਰ ਜੀ ਉਹਨਾਂ ਨਾਲ ਵੀ ਡੈਫੀਨੇਟਲੀ ਤੁਸੀਂ ਕੰਮ ਕਾਫੀ ਦੇਰ ਤੱਕ ਕੀਤਾ ਹੈਗਾ ਉਸ ਟਾਈਮ ਦਾ ਐਕਸਪੀਰੀਅੰਸ ਜੇ ਮੈਂ ਵਾਪਿਸ ਤੁਹਾਨੂੰ ਲੈ ਕੇ ਜਾਵਾਂ ਸੋ ਦੇ ਵੁੱਡ ਬੀ ਹੰਡਰਡਸ ਆਫ ਮੈਮਰੀਜ਼ ਦੈਟ ਯੂ ਚੈਰਿਸ਼ ਫੋਰਐਵਰ ਕਿਉਂਕਿ ਉਹ ਦੋ ਕਲਾਕਾਰ ਹੈ ਹੀ ਉਸ ਲੈਵਲ ਦੇ ਹੈ ਵੀ ਜਿਹਨਾਂ ਨੂੰ ਦੇਖਦੇ ਹੀ ਸਿਰ ਬੰਦੇ ਤੋਂ ਚੁੱਕ ਜਾਂਦਾ ਉਹਨਾਂ ਦੇ ਨਾਲ ਮੁਲਾਕਾਤ ਜਦੋਂ ਹੋਈ ਉਦੋਂ ਦਾ ਕੋਈ ਮਿੱਠੀ ਯਾਦ ਮੈਂ ਐਕਚੁਅਲੀ ਹੰਸ ਜੀ ਨੂੰ ਖੈਰ ਬਹੁਤ ਪੁਰਾਣਾ ਸੀ ਜਾਣਦਾ ਸੀ ਐਚ ਵੀ ਚ ਅਸੀਂ ਆਹੂਜਾ ਸਾਹਿਬ ਨਾਲ ਮੈਂ ਗਿਟਾਰ ਵਜਾ ਰਹੇ ਸੀ ਇਹ ਆ ਕੇ ਬੈਠਦੇ ਸੀ ਇਹਨਾਂ ਦਾ ਕੋਈ ਗਾਣਾ ਨਹੀਂ ਆਇਆ ਸੀ ਅੱਛਾ ਚਾਰ ਦਿਨ ਹਾਂ ਅਸੀਂ ਰਿਕਾਰਡਿੰਗ ਕਰਨੀ ਇਹਨਾਂ ਨੇ ਸਵੇਰੇ ਆ ਜਾਣਾ ਆ ਕੇ ਬੈਠੇ ਰਹਿਣਾ ਉਹਦੇ ਸਟੂਡੀਓ ਤੀਜੇ ਚੌਥੇ ਦਿਨ ਅਸੀਂ ਆਹੂਜਾ ਸਾਹਿਬ ਨੂੰ ਕਿਹਾ ਕਿ ਯਾਰ ਸਰ ਇਹ ਕੌਣ ਨੇ ਹੈ ਨਾ ਕਹਿੰਦੇ ਚੌਥੇ ਦਿਨ ਰਿਕਾਰਡਿੰਗ ਖਤਮ ਹੋਈ ਬਿਠਾਇਆ ਫਿਰ ਉਹਨਾਂ ਨੇ ਹੰਸ ਜੀ ਨੂੰ ਸੁਣਾਇਆ ਸਰ ਇਹ ਸਿੰਗਰ ਪੂਰਨ ਸ਼ਾਹ ਕੁਲਦੀਪ ਸਟੂਡੈਂਟ ਫਿਰ ਉਹਨਾਂ ਦੀ ਉਹ ਰਿਕਾਰਡ ਉਹਨਾਂ ਨੇ ਐਚ ਐਮ ਵਿੱਚ ਰਿਕਾਰਡਿੰਗ ਕੀਤੀ ਨਾਗਣ ਨੇ ਇੱਕ ਡੰਗ ਹੋਰ ਮਾਰ ਜਾ ਹੈ ਨਾ ਸਾਰੀ ਉਹ ਰਿਕਾਰਡਿੰਗ ਹੋਈ ਮੈਂ ਤੇ ਹੰਸ ਜੀ ਨੂੰ ਔਰ ਸਰਦੂਲ ਜੀ ਦੀ ਵੀ ਪਹਿਲੀ ਜੋ ਪਹਿਲਾ ਗਾਣਾ ਆਇਆ ਸੀ ਉਹਦੇ ਵਿੱਚ ਮੈਂ ਗਿਟਾਰ ਵਜਾਈ ਆਹੂਜਾ ਸਾਹਿਬ ਨਾਲ ਆਗੀ ਰੋਡਵੇਜ ਦੀ ਲਾਰੀ ਨਾ ਕੋਈ ਸ਼ੀਸ਼ਾ ਆਗੀ ਰੋਡਵੇਜ ਦੀ ਲਾਰੀ ਯੈਸ ਯੈਸ ਸੋ ਮੈਂ ਇਹਨਾਂ ਨੂੰ ਬਹੁਤ ਪੁਰਾਣੇ ਤੋਂ ਜਾਣਦਾ ਇਹਨਾਂ ਨਾਲ ਮੈਂ ਬਹੁਤ ਫੈਮਿਲੀਅਰ ਸੀਗਾ ਤੇ ਜਿੱਦਾਂ ਜਿੱਦਾਂ ਕੰਮ ਚੱਲਦਾ ਗਿਆ ਫਿਰ ਸਾਰੇ ਮੇਰੇ ਜੁਆਇਨ ਕਰਦੇ ਗਏ ਫਿਰ ਅਸੀਂ ਤੀਸਰੀ ਨਾਲ ਇਹਨਾਂ ਨਾਲ ਕੰਮ ਕੀਤਾ ਔਰ ਸਰਦੂਲ ਤੇ ਮੈਂ ਤੁਹਾਨੂੰ ਦੱਸਦਾ ਸਰਦੂਲ ਔਰ ਹੰਸ ਜੀ ਦੇ ਟ੍ਰਮੈਂਡਸ ਸਿੰਗਰ ਟ੍ਰਮੈਂਡਸ ਸਿੰਗਰ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਹੈ ਤੇ ਜੋ ਵੀ ਗਾਣਾ ਸੀ ਉਸ ਗਾਣੇ ਦਾ ਅਸੀਂ ਤੇ ਮਜ਼ਾ ਲੈਂਦੇ ਸੀ ਜੋ ਸਰਦੂਲ ਔਰ ਹੰਸ ਗਾਉਂਦੇ ਤੇ ਮੈਂ ਕਿਹਾ ਐਜ਼ ਅ ਮਿਊਜ਼ਿਕ ਡਾਇਰੈਕਟਰ ਤੁਹਾਡੇ ਵਾਸਤੇ ਵੀ ਬੜਾ ਆਸਾਨ ਹੋ ਜਾਂਦਾ ਜਦੋਂ ਕੋਈ ਸਿੱਖਿਆ ਹੋਇਆ ਕਲਾਕਾਰ ਆਉਂਦਾ ਤੇ ਉਹ ਉਨੀ ਹੀ ਇੱਜ਼ਤ ਦੇ ਕੇ ਮਿਊਜ਼ਿਕ ਦੀ ਅੱਗੇ ਲੱਗੇ ਜਾਂਦੇ ਮੈਂ ਤੁਹਾਨੂੰ ਹੰਸ ਜੀ ਦਾ ਗਾਣਾ ਸੁਣਾਉਣਾ ਮੈਨੂੰ ਬਹੁਤ ਪਸੰਦ ਹੈ ਪਲੀਜ਼ ਲਾਈਕ ਹੈਨਾ ਇੱਕ ਐਲਬਮ ਕੀਤੀ ਸੀ ਅਸੀਂ ਸ਼ਿਵ ਕੁਮਾਰ ਬਟਾਲਵੀ ਜੀ ਦੀ
ਉਹਦੇ ਵਿੱਚ ਉਹਨਾਂ ਨੇ ਗਾਇਆ ਸੀ ਕੋਈ ਬੋਲ ਵੇ ਮੁਖੋ ਕੋਈ ਬੋਲ ਵੇ ਮੁਖੋ ਬੋਲ ਵੇ ਸਜਣਾ ਸਾਮਣੇ ਕੋਈ ਬੋਲ ਵੇ ਮੁਖੋ ਬੋਲ ਵੇ ਸਜਣਾ ਸਾਮਣੇ ਸਾਡੇ ਸਾਹੀ ਚੇਤਰ ਕੋ ਸਾਡੇ ਸਾਹੀ ਚੇਤਰ ਕੋ ਸਜਣਾ ਕੋਈ ਬੋਲ ਵੇ ਮੁਖੋ ਬੋਲ ਵੇ ਸਜਣਾ ਜੇ ਸਾਡੇ ਸਾਹੀ ਚੇਤਰ ਕੋਲੇ ਮੈਂ ਹਿਰਣੀ ਬਣ ਜਾ ਰੂਪ ਤੇਰੇ ਦੇ ਸਾਹਣੀ ਬਾਗੀ ਚੁਣੀ ਸੁਣਦੀਆਂ ਤੂੰ ਮੈਨੂੰ ਮਾਰੇ ਬਾਣ ਬਿਰ ਹੋ ਦੇ ਮੈਂ ਤੜੀ ਸਿਖਾਵਾਂ ਲੱਖ ਪਿਆ ਮੈਂ ਮੈਨਾ ਪੀਵਾਂ ਓ ਸੁਗੰਧਿਓ ਮੇਰੀ ਦਿਨ ਹਰਭਜਨ ਮਾਨ ਜੀ ਨਾਲ ਬੈਠੀ ਗੱਲ ਹੁੰਦੀ ਤੇ ਉਹਨਾਂ ਨੇ ਦੱਸਿਆ ਵੀ ਜਦੋਂ ਜੀ ਆਇਆ ਨੂੰ ਲੈ ਕੇ ਆਏ ਸੀ ਮੂਵੀ ਦੈਟ ਵਾਜ਼ ਰਿਵਾਈਵਲ ਆਫ ਦਾ ਪੰਜਾਬੀ ਸਿਨੇਮਾ ਮਨਮੋਹਨ ਸਿੰਘ ਜੀ ਵੀ ਸਾਡੇ ਨਾਲ ਸੀ ਮਨਮੋਹਨ ਜੀ ਦੇ ਵੈਰੀ ਬਿਗ ਨੇਮ ਹੈ ਨਾ ਉਹ ਫਿਲਮਾਂ ਕਰ ਹੀ ਰਹੇ ਸੀ ਤੇ ਅਸੀਂ ਹਰ ਐਲਬਮ ਦੇ 8-8 ਗਾਣੇ ਸ਼ੂਟ ਹੋ ਰਹੇ ਸੀ ਤੇ ਅਸੀਂ ਕਿਉਂ ਨਾ ਹੁਣ ਫਿਲਮ ਹੀ ਬਣਾਈਏ ਦੈਨ ਉਹ ਫਿਰ ਸਟਾਰਟ ਹੋਈ ਜਰਨੀ ਮਨਮੋਹਨ ਜੀ ਕਹਿੰਦੇ ਬਿਲਕੁਲ ਠੀਕ ਹੈ ਅਸੀਂ ਪੰਜਾਬੀ ਫਿਲਮ ਦੁਬਾਰਾ ਤੋਂ ਰਿਵਾਈਵ ਕਰਨੇ ਆ ਔਰ ਮੈਨੂੰ ਲੱਗਦਾ ਕਿ ਇਹ ਕਿੰਨਾ ਵੱਡਾ ਸੁਪਨਾ ਸੀਗਾ ਇਹ ਵੀ ਦੇਖੋ ਰੱਬ ਨੇ ਸੁਣੀ ਇਹ ਗੱਲ ਉਸ ਵੇਲੇ ਅਸੀਂ ਬੈਠ ਕੇ ਗੱਲ ਕੀਤੀ ਕਿ ਯਾਰ ਅਗਰ ਪੰਜਾਬੀ ਸਿਨੇਮਾ ਰਿਵਾਈਵ ਹੋ ਗਿਆ ਤੇ ਪੰਜਾਬ 'ਚ ਕਿੰਨਾ ਪ੍ਰੋਡਕਸ਼ਨ ਦਾ ਕੰਮ ਬਹੁਤ ਸਾਰੀ ਚੀਜ਼ਾਂ ਜੁੜਦੀਆਂ ਨਾ ਕੈਮਰਾਮੈਨ ਪ੍ਰੋਡਕਸ਼ਨ ਲਾਈਟਸ ਵੈਨ ਕਿੰਨੀ ਚੀਜ਼ਾਂ ਇੰਡਸਟਰੀ ਕਿੰਨੀ ਵੱਡੀ ਹੋ ਜਾਏਗੀ ਔਰ ਉਸ ਵੇਲੇ ਅਸੀਂ ਮੈਨੂੰ ਪਤਾ ਮੈਂ ਹਰਭਜਨ ਮਨਜੀ ਅਸੀਂ ਸਾਰਿਆਂ ਨੇ ਫ੍ਰੀ ਚ ਕੰਮ ਕੀਤਾ ਹਰਮੀਤ ਜੀ ਸਾਰਿਆਂ ਨੇ ਫ੍ਰੀ ਚ ਕੰਮ ਕੀਤਾ ਵਿਦਆਊਟ ਚਾਰਜਿੰਗ ਇਹ ਸਿੰਗਲ ਪੈਣੀ ਔਰ ਉਹ ਕੰਮ ਕਰਨ ਤੋਂ ਬਾਅਦ ਅਸੀਂ ਜਦ ਫਿਲਮ ਹਰ ਭੂਸ਼ਣ ਜੀ ਕੋਲ ਗਏ ਉਸ ਵੇਲੇ ਮੈਨੂੰ ਯਾਦ ਫਿਲਮਾਂ ਬਣਦੀ ਸੀ ਉਸ ਤੋਂ ਪਹਿਲੇ ਪੰਜਾਬੀ ਦੀਆਂ 20 ਲੱਖ 25 ਲੱਖ 'ਚ ਫਿਲਮ ਬਣ ਜਾਂਦੀ ਸੀ ਇਹ ਪਹਿਲੀ ਫਿਲਮ ਸੀ ਜਿਹਦੇ ਵਿੱਚ ਲੱਗੇ ਸੀ 3 ਕਰੋੜ ਰੁਪਏ ਫਿਲਮ ਕੀ ਕੋਈ ਵਰਥ ਹੀ ਨਹੀਂ ਆ ਰਹੀ ਹੈ ਫਿਰ ਮਨਜੀ ਨੇ ਬੈਠ ਕੇ ਸਾਰਿਆਂ ਨੇ ਜਦ ਫਿਲਮ ਕੰਪਲੀਟ ਹੋਈ ਔਰ ਜਦ ਚੱਲੀ ਤਦ ਉਹਨਾਂ ਨੂੰ ਸਮਝ ਆਇਆ ਕਿ ਨਾ ਉਹਦਾ ਪੰਜਾਬੀ ਸਿਨੇਮਾ ਕਿੱਥੋਂ ਦੇ ਕਿੱਥੇ ਆ ਗਿਆ ਐਂਡ ਆਈ ਐਮ ਰੀਅਲੀ ਹੈਪੀ ਕਿ ਅੱਜ ਪੰਜਾਬ 'ਚ ਕੁਛ ਨਹੀਂ ਤੇ ਕੁਝ ਨਹੀਂ 50+ ਮੂਵੀਜ਼ ਔਨ ਫਲੋਰਸ ਸੋਚੋ ਕਿੰਨੇ ਬੰਦਿਆਂ ਨੂੰ ਕੰਮ ਰੋਜ਼ਗਾਰ ਮਿਲਿਆ ਬਿਲਕੁਲ ਆਈ ਥਿੰਕ ਇਟ ਵਾਸ ਅ ਰੈਵੋਲੂਸ਼ਨ ਐਂਡ ਅ ਚੈਲੰਜ ਉਸ ਟਾਈਮ ਦੇ ਉੱਤੇ ਕਿ ਪੰਜਾਬੀ ਮੂਵੀ ਇੰਡਸਟਰੀ ਵਾਸ ਆਲਮੋਸਟ ਫਿਨਿਸ਼ਡ ਉਹਨੂੰ ਤੁਸੀਂ ਰੀਜੂਵੀਨੇਟ ਕੀਤਾ ਉਹਨਾਂ ਤੁਸੀਂ ਰਿਵਾਈਵਲ ਲੈ ਕੇ ਆਏ ਐਂਡ ਜਿਹੜੀ ਉਹਦੇ ਪਿੱਛੇ ਪਲੈਨਿੰਗ ਚੱਲਦੀ ਹੋਏਗੀ ਦਿਲ ਦੇ ਵਿੱਚ ਧੜਕੂ ਵੀ ਬਹੁਤ ਹੋਣਗੇ ਵੀ ਜੇ ਨਾ ਚੱਲੀ ਤਾਂ ਕੀ ਹੋਏਗਾ ਇਹਦੇ ਧੜਕਣ ਲੱਗੀ ਹੋਈ ਸੀ 100% ਲੇਕਿਨ ਜਿਸ ਵੇਲੇ ਗਾਣੇ ਰਿਲੀਜ਼ ਹੋਏ ਭੂਸ਼ਣ ਜੀ ਨੇ ਉਸੇ ਵੇਲੇ ਆ ਕੇ ਟੀ ਸੀਰੀਜ਼ ਮੈਂ ਬਾਰ ਬਾਰ ਭੂਸ਼ਣ ਜੀ ਦਾ ਜ਼ਿਕਰ ਕਰਿਆ ਕਿਉਂਕਿ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਜਿਹੜਾ ਬੰਦਾ ਪੈਸੇ ਲਾਉਂਦਾ ਔਰ ਰਿਸਕ ਲੈਂਦਾ ਉਹ ਹਮੇਸ਼ਾ ਵੱਡਾ ਹੁੰਦਾ ਤੇ ਭੂਸ਼ਣ ਜੀ ਨੇ ਜਦ ਅਸੀਂ ਮਿਊਜ਼ਿਕ ਕੀਤਾ ਤੇ ਉਹਨਾਂ ਨੇ 100% ਬੋਲ ਦਿੱਤਾ ਸੀ ਕਿ ਮਿਊਜ਼ਿਕ ਤੋਂ ਹੀ ਮੇਰੀ ਕਵਰੇਜ ਹੋਊਗੀ ਔਰ ਮਤਲਬ ਫਿਲਮ ਤੇ ਚੱਲੀ ਔਰ ਮੈਂ ਫਿਲਮ ਵੇਖਣ ਗਿਆ ਸੀ ਚੰਡੀਗੜ੍ਹ ਉਸ ਵੇਲੇ ਨੀਲਮ
ਥੀਏਟਰ ਨੀਲਮ ਸਿਨੇਮਾ ਹਾਂਜੀ ਨੀਲਮ ਸਿਨੇਮਾ ਤੇ ਨੀਲਮ ਥੀਏਟਰ ਦੇ ਬਾਅਦ ਇੱਕ ਤਰਫ ਲੰਬੀ ਲਾਈਨ ਲੱਗੀ ਹੋਈ ਸੀ ਲੋਕਾਂ ਦੀ ਇੱਕ ਤਰਫ ਲਾਈਨ ਆ ਰਹੀ ਸੀ ਔਰ ਸੈਂਟਰ ਚ ਲੋਕੀ ਢੋਲ ਵਜਾ ਵਜਾ ਕੇ ਗਾ ਰਹੇ ਸੀ ਲੱਗੀ ਵਾਲੇ ਦੇ ਕਦੇ ਨੀ ਅੱਖ ਲਾਉਂਦੇ ਵੀ ਤੇਰੀ ਕਿਵੇਂ ਅੱਖ ਲੱਗ ਗਈ ਲੱਗੀ ਵਾਲੇ ਦਾ ਕਦੇ ਨੀ ਅੱਖ ਲਾਉਂਦੇ ਲੱਗੀ ਵਾਲੇ ਦਾ ਕਦੇ ਨੀ ਅੱਖ ਲਾਉਂਦੇ ਵੀ ਤੇਰੀ ਕਿਵੇਂ ਅੱਖ ਲੱਗ ਗਈ ਸੱਜਣਾ ਵੀ ਤੇਰੀ ਕਿਵੇਂ ਅੱਖ ਲੱਗ ਗਈ ਸੱਜਣਾ ਵੀ ਤੇਰੀ ਕਿਵੇਂ ਅੱਖ ਲੱਗ ਗਈ ਓਹਦੇ ਕਰੈਕਟਰ ਦੇ ਉੱਤੇ ਓਹਦੇ ਵੋਇਸ ਦੇ ਉੱਤੇ ਕੀ ਕੀ ਅੱਛਾ ਲੱਗੇਗਾ ਐਂਡ ਫਿਲਮ ਆਲਵੇਜ਼ ਇਜ਼ ਸਿਚੁਏਸ਼ਨ ਬੇਸਡ ਕਿ ਕਰੈਕਟਰ ਦੀ ਕਹਾਣੀ ਕੀ ਕਹਿ ਰਹੀ ਹੈ ਨਾ ਔਰ ਜਦ ਅਸੀਂ ਪਹਿਲੀ ਫਿਲਮ ਜੀ ਆਇਆਂ ਨੂੰ ਦਾ ਮਿਊਜ਼ਿਕ ਕਰ ਰਹੇ ਸੀ ਔਰ ਇਹੀ ਕੁਐਸਚਨ ਮੈਨੂੰ ਕੀਤਾ ਸੀ ਮਨਮੋਹਨ ਸਿੰਘ ਜੀ ਕਹਿੰਦੇ ਯਾਰ ਤੁਸੀਂ ਇੰਨਾ ਹਿੱਟ ਤੇ ਹੋ ਗਏ ਸਾਰੇ ਗਾਣੇ ਹਿੱਟ ਹੋ ਰਹੇ ਸੀ ਹਰਭਜਨ ਹਿੱਟ ਹੈ ਨਾ ਸੋਮ ਦੀ ਚੜੀ ਹਿੱਟ ਹੋ ਗਿਆ ਦਿਲ ਲੈ ਕੇ ਚੱਲ ਰਿਹਾ ਸੀ ਫਿਰ ਕੁੜੀ ਕੁੜੀ ਵੀ ਆ ਗਿਆ ਸੀ ਹੈ ਨਾ ਤੇ ਅਸੀਂ ਜਦ ਫਿਲਮ ਕਰਨ ਲੱਗੇ ਤੇ ਉਹ ਮੈਨੂੰ ਕਹਿੰਦੇ ਵੀ ਆਪਣਾ ਮਨਮੋਹਨ ਜੀ ਕੀ ਵੀ ਯਾਰ ਫਿਲਮ ਕਰਨੀ ਸੀ ਅਲੱਗ ਕਿਆ ਕਰੋਗੇ ਆਪ ਇਤਨਾ ਤੂੰ ਕਰ ਦਿਆ ਆਪਣੇ ਮੈਂ ਕਿਹਾ ਨਹੀਂ ਜੀ ਇਹ ਮੇਰਾ ਖਾਬ ਥਾ ਕਿ ਫਿਲਮ ਮੈਂ ਮਿਊਜ਼ਿਕ ਦੇਣਾ ਹਰ ਮਿਊਜ਼ਿਕ ਡਾਇਰੈਕਟਰ ਦਾ ਖਾਬ ਹੁੰਦਾ ਠੀਕ ਹੈ ਨਾ ਮੈਂ ਕਿਹਾ ਨਹੀਂ ਮੈਂ ਕਿਹਾ ਇਟ ਵਿਲ ਸਮਥਿੰਗ ਚੇਂਜ ਉਹ ਹਰਭਜਨ ਦਾ ਮਿਊਜ਼ਿਕ ਨਹੀਂ ਲੱਗੇਗਾ ਉਹ ਜੱਸੀ ਦਾ ਨਹੀਂ ਲੱਗੇਗਾ ਉਹ ਗੁਰਦਾਸ ਜੀ ਦਾ ਨਹੀਂ ਲੱਗੇਗਾ ਉਹ ਬੱਬੂ ਮਾਨ ਦਾ ਮਿਊਜ਼ਿਕ ਨਹੀਂ ਲੱਗੇਗਾ ਦੈਟ ਵਿਲ ਬੀ ਪਿਓਰ ਫਿਲਮ ਮਿਊਜ਼ਿਕ ਫਿਰ ਕਹਿੰਦੇ ਠੀਕ ਹੈ ਤੇ ਮੈਂ ਉਹ ਤੁਹਾਨੂੰ ਗਾਣਾ ਸੁਣਾਉਣਾ ਜਿਹੜਾ ਅਸੀਂ ਜਦੋਂ ਉਹਨੂੰ ਸੁਣਾਇਆ ਕਹਿੰਦੇ ਯੈਸ ਦਿਸ ਇਜ਼ ਫਿਲਮ ਮਿਊਜ਼ਿਕ ਨਵਨੀਤ ਹੈ ਮੇਰੇ ਮਾਇੰਡ 'ਚ ਸੀਗਾ ਕਿ ਐਲਬਮ ਇਜ਼ ਸਮਥਿੰਗ ਡਿਫਰੈਂਟ ਐਂਡ ਫਿਲਮ ਮਿਊਜ਼ਿਕ ਇਜ਼ ਸਮਥਿੰਗ ਡਿਫਰੈਂਟ ਕਿਉਂਕਿ ਮੈਂ ਆਰ ਡੀ ਬਰਮਨ ਸਾਹਿਬ ਲਕਸ਼ਮੀਕਾਂਤ ਪੈਰੇਲਾਲ ਸਾਹਿਬ ਇਹਨਾਂ ਨੂੰ ਸਾਰਿਆਂ ਨੂੰ ਫੋਲੋ ਕਰ ਹੀ ਰਿਹਾ ਸੀ ਉਸ ਵੇਲੇ ਹੈ ਨਾ ਤੇ ਮੇਰੇ ਮਾਇੰਡ 'ਚ ਸੀਗਾ ਕਿ ਆਪਾਂ ਪੰਜਾਬੀ ਦਾ ਮਿਊਜ਼ਿਕ ਚੇਂਜ ਕਰੀਏ ਔਰ ਇਹ ਵੀ ਉੱਪਰ ਵਾਲੇ ਦੀ ਕਿਰਪਾ ਹੋਈ ਕਿ ਉਹ ਮੰਜੀ ਨੂੰ ਜਦ ਸੁਣਾਇਆ ਕਹਿੰਦੇ ਯਾ ਦਿਸ ਇਜ਼ ਮਿਸਿੰਗ ਫਿਰ ਕੀ ਸੁਣਾਇਆ ਮੈਂ ਤੁਹਾਨੂੰ ਸੁਣਾ ਹਾਂਜੀ ਨਾਏ ਹੱਸਦਾ ਆਏ ਨਾਏ ਰੁੰਦਾ ਏ ਨਾਏ ਜਾਗਦਾ ਏ ਨਾਏ ਸੁਣਦਾ ਏ ਦਿਲ ਜਦੋਂ ਦਿਲ ਲਾਵੇ ਫਿਰ ਅਮਰੀ ਉੱਡਣਾ ਚਾਵੇ ਏ ਦਿਲ ਜਦੋਂ ਦਿਲ ਲਾਵੇ ਫਿਰ ਅਮਰੀ ਉੱਡਣਾ ਚਾਵੇ ਬੇਚਨ ਤਾਰਿਆ ਤੇਰੀਆਂ ਮੁਹੱਬਤਾਂ ਨੇ ਮਾਰਿਆ ਸਾਨੂੰ ਤੇਰੀਆਂ ਮੁਹੱਬਤਾਂ ਨੇ ਮਾਰਿਆ ਨਾਏ ਹੱਸਦਾ ਨਾਏ ਰੋਂਦਾ ਨਾਏ ਜਾਗਦਾ ਤੇ ਨਾਏ ਸੁਣਦਾ ਜਦ ਇਹ ਕੰਪੋਜੀਸ਼ਨ ਸੁਣਾਈ ਉਹਨਾਂ ਨੂੰ ਕਹਿੰਦੇ ਯਾਰ ਦਿਸ ਇਜ਼ ਸਮਥਿੰਗ ਡਿਫਰੈਂਟ ਕਿਉਂਕਿ ਮੈਂ ਚਾਹੁੰਦਾ ਸੀ ਜੋ ਯਸ਼ ਚੋਪੜਾ ਦਾ ਮਿਊਜ਼ਿਕ ਆ ਰਿਹਾ ਉਹ ਸਾਡੀ ਪੰਜਾਬੀ ਫਿਲਮ ਦਾ ਮਿਆਰ ਔਰ ਉਹ ਮਿਊਜ਼ਿਕ ਉਸ ਤੋਂ ਵੱਡਾ ਹੀ ਹੋਣਾ ਚਾਹੀਦਾ ਦੈਟ ਵਾਜ਼ ਇਨ ਮਾਈ ਮਾਈਂਡ ਔਰ ਇਹ ਗੱਲ ਮੈਨੂੰ ਲੱਗਦਾ ਜਦ ਇਹ ਮਿਊਜ਼ਿਕ ਆਇਆ ਤੇ ਮੈਨੂੰ ਬਹੁਤ ਜਗ੍ਹਾ ਤੋਂ ਲੋਕਾਂ ਨੇ ਫੋਨ ਕੀਤਾ ਔਰ ਐਪਰੀਸ਼ੀਏਟ ਕੀਤਾ ਕਿ ਬਈ ਇਹ ਫਿਲਮ ਦਾ ਮਿਊਜ਼ਿਕ ਲੱਗ ਰਿਹਾ ਕਿ ਸਾਡੀ ਫਿਲਮ ਬਾਲੀਵੁੱਡ ਦੇ ਮੁਕਾਬਲੇ ਦੀ ਹੈ on behalf of whole team of voice ajkal jadhav ji salute to you kyunki edda da music edda da jadon surreally assi sangeet sunde ha te ajkal de shor gul de zamane ch wapis jadon tonu sunan da mauka milda ta lagda ve yes we are still there music is still alive te mere khayal hai aisa hi ho rahe ki kam chalda rahe to we kept on listening to you the bollywood ch apni entry kivein hui bollywood ch main kadi bhi entry mari nahi sir ਆਪਣੇ ਆਪ ਹੋ ਗਈ ਆਪਣੇ ਆਪ ਹੋ ਗਏ ਕੁਛ ਕਿਹਾ ਵੀ ਮੇਰਾ ਫੋਕਸ ਉਧਰ ਸੀਗਾ ਨਹੀਂ ਬਟ ਮੈਂ ਉਹਦੇ ਵਿੱਚ ਮੇਰੇ ਗਾਣਾ ਆਇਆ ਉਹ ਕੁਮਾਰ ਮੇਰਾ ਬਹੁਤ ਅੱਛੇ ਦੋਸਤ ਨੇ ਜੋ ਅੱਜ ਕੱਲ੍ਹ ਲਿਖ ਰਹੇ ਨੇ ਬਹੁਤ ਜ਼ਿਆਦਾ ਤੁਸੀਂ ਕੁਮਾਰ ਦੇਖੋ ਉਹ ਵੀ ਜਲੰਧਰ ਤੋਂ ਨੇ ਆਪਣੇ ਪੰਜਾਬੀ ਮੁੰਡੇ ਜੀ ਔਰ ਬੇਬੀ ਡੋਲ ਲਿਖਿਆ ਉਹਨਾਂ ਨੇ ਅੱਛਾ ਜੀ ਇਟੀਆਂ ਗਲਾਈਆਂ ਉਹਨਾਂ ਨਾਲ ਮੈਂ ਗਾਣਾ ਕੀਤਾ ਫਿਰ ਮੈਂ ਨਾਗਿਨ ਡਾਂਸ ਨੱਚਣਾ
आपने सुना वो गाना कहता हाँ फिर इश्के दारियां मिथुन चक्रवर्ती दे मुंडे दी फिल्म सी इश्के दारियां और अरिजीत सिंह ने गाना गाया उदे च वो गाना कहता ते फिर बॉलीवुड क्योंकि मेरा बहुत ज्यादा उधर रुझान नहीं सीगा मैं ऑलरेडी पंजाबी फिल्मों विच पंजाबी एल्बम्स विच बिजी रहा ते इधर मेरा ज्यादा ही रहा था जिवें अजकल बड़ी दुखदाई जी घटना सुनने में आई सुशांत राजपूत जी ने खुदकुशी कर ली बिकॉज ऑफ नेपोटिज्म एंड ग्रुपिज्म ते क्या पंजाबी इंडस्ट्री या बॉलीवुड दे विच कभी इस तरह का मौका आया भी जिस तुम लगे भी नहीं यार मैं तो इधर ग्रुपिज्म का या नेपोटिज्म का शिकार होता जा रहा आई थिंक आई नीड टू डू समथिंग डिफरेंट मैं तो पहले मानता ही नहीं सर नेपोटिज्म कोई चीज है की है या कोई ग्रुपिज्म नहीं है कोई नेपोटिज्म नहीं है मैं नहीं सोचता कितने भी नहीं हैगी सर दिस इज शाहरुख खान साहब इंडस्ट्री छके उन्होंने फोर फादर्स तो नहीं सके इंडस्ट्री च यश चोपड़ा जी या मुंडा उदय चोपड़ा वह चलता नहीं है इन की कहो गए फिर तुम अमिताभ बच्चन साहब आए उन्होंने कोई बैकिंग बैकिंग नहीं सी सर दिस सुशांत हैज डन ए वेरी बिग मिस्टेक जो यूथ में समझनी चाहिए कि हर समय जब भी लाइफ जब चलेगी जिन्नी भी चलेगी चाहे वो छोटे तो लैके अज तक दी किसी को भी बच्चे को समझना चाहिए बल्कि अच्छा टॉपिक है मैं ऐसे गल भी करना चाहता सी कि लाइफ कभी भी सक्सेस नहीं रहेगी एक एक पेस नहीं रहेगी कभी उत्ते जाएगी कभी नीवे आएगी एक ग्रास ग्राफ ऐसा ही चल लेगा लेकिन ऋषि कपूर जी ने गल अपने मुंडे नु बड़ी अच्छी कही थी उन्होंने इंटरव्यू से सुनी मैं कहते सक्सेस नु माइंड ते नहीं लेना ते फेलियर नु हार्ट ते नहीं लेना ओके ओके व्हाट अ वंडरफुल लाइन सक्सेस माइंड ते नहीं ते फेलियर हार्ट ते नहीं अच्छा हार्ट ते नहीं लेना अमिताभ बच्चन साहब फ्लॉप हुए पूरी तरह बैठ गए उन्होंने इंटरव्यू से सुनने वाली गल है खुद गए जैसी नाल फिर टाइम आ गया तुसी नेपोटिज्म और यह गल करी जा रहे हो नेपोटिज्म कित्थे हैगा सारे मुंडे सोनू निगम तो लैके सोनू निगम जी ज्यादा बोल रहे थे सोनू निगम जी नू लैके भूषण जी आए उन्होंने कोई बैकग्राउंड तो नहीं सी मोहम्मद रफी दे बैठे नहीं से ना उन्होंने भी ना होया ना सो देर आर सो मैनी पीपल जिन्हों का कोई इंडस्ट्री तो लैंडा देना नहीं है बट दे आर किंग नाउ अक्षय कुमार शाहरुख खान वे वे नाम पता है सू अलीजीत सिंह अज ने सोनू निगम खुद फिर मैं मैंने दसो कितने नेपोटिज्म हाँ हूँ जिसका सैकेंड पीढ़ी कर रही है सैकेंड पीढ़ी कर रही है और दे आर सक्सैसफुल अगर यशराज इज ए सक्सैसफुल बैनर और उसका मुंडा कम करना चाहता है तो उन्हें ईजीली ब्रेक मिल जाएगा मतलब ए मतलब नहीं है कि उसको ब्रेक मिल गया तो हिट हो जाएगा उदय चोपड़ा जी ने उन्होंने ब्रेक दिता ब्रेक ईजीली मिल गया लेकिन अगर कैरी ऑन नहीं होया ना तो कम करना पड़ेगा तो देर आर सो मैनी पीपल जो काम कर रहे हैं और काम के बेस से वो अब बॉलीवुड के किंग है और ऐसा नहीं कि वो फेल नहीं हो सारे फेल होंगे फेलियर के बीच अपने आप को सामना और जिन्नी यार चल रही है गल कि जी जो भी नेपोटिज्म के अगेंस्ट बोल रहे हैं कंगना रनावत जी बोल रहे हैं और सारे बोल रहे हैं कंगना जी को इंडस्ट्री से कोई नहीं जानता सी बट सारी दुनिया जान रही है जो उन्होंने मिले तो इंडस्ट्री तो ही मिले सारे गले लगाते रहे कभी होता ही नहीं जिदे फादर और जिन्होंने घर चीज है मिल जाएगा लेकिन सस्टेन करने लिए उन्होंने भी मेहनत करनी पड़ेगी और सक्सेस होना पड़ेगा जिन्हों के खर्चे कोई बैकिंग नहीं हैगी वो तो मेहनत कर ही रहे मेहनत करके अगे आए थे बहुत सारे एग्जाम्पल ने तुसी देख लो मेहनत करो हार्डवर्किंग और तुसी अपना अपने क्राफ्ट नू रोज अच्छा करो क्राफ्ट नू रोज अच्छा करो मेरे ख्याल ये तुसी बड़ी अच्छी गल की क्राफ्ट नू दिन ब दिन तराशना चाहिए भी जिवें जिवें जो जो लोगों को पसंद आए उन्होंने खरा उतरना बड़ा जरूरी है आई एग्री विद दैट टू दिस पर्टिकुलर पॉइंट वापिस ਤੁਹਾਡੇ ਕੈਰੀਅਰ ਦੇ ਵਿੱਚ ਤੁਸੀਂ ਅਣਗਿਣਤ ਮੈਂ ਹੁਣ ਤੱਕ ਸੌਂਗ ਦੇ ਚੁੱਕੇ ਹੋ ਕੋਈ ਐਸਾ ਸੌਂਗ ਜਿਹੜਾ ਕਿ ਹਿੱਟ ਹੋਣਾ ਚਾਹੀਦਾ ਸੀ ਜਾਂ ਹੋ ਸਕਦਾ ਸੀ ਬਟ ਕਿਸੇ ਨਾ ਕਿਸੇ ਵਜ੍ਹਾ ਕਰਕੇ ਨਹੀਂ ਹੋਇਆ ਮੈਨੂੰ ਲੱਗਦਾ ਹਰ ਗਾਣਾ ਆਪਣੀ ਜਗ੍ਹਾ ਬਣਾ ਲੈਂਦਾ ਹੈ ਤੇ ਔਰ ਕਈ ਗਾਣੇ ਐਸੇ ਰਹਿ ਜਾਂਦੇ ਨੇ ਪਿੱਛੇ ਕਈ ਵਾਰ ਜੋ ਸਾਨੂੰ ਲੱਗਦਾ ਕਿ ਵੀ ਇਹ ਗਾਣਾ ਯਾਰ ਬਹੁਤ ਚੱਲਣਾ ਚਾਹੀਦਾ ਸੀ ਔਰ ਨਹੀਂ ਚੱਲਿਆ ਤੇ
बट मेरे ने एक बड़े दिल के करीब है गाना और मैं लगता है कि जब वो पंजाबी फिल्म च ऐसी मन्नत फिल्म च मैं लेके आया उस गाने तो याद होगा वो मैनू हूँ किसी ने कहा कि इधर बॉम्बे च कोई बंदा पंजाबी म्यूजिक सुन रहा है कहता पंजाबी का फोक सुन रहा है अच्छा। फोक सुन रहा है और बाद च जब उन्हें गाना लाया तो यह वाला लगाया मैं तुम सुना मतलब देखो बॉम्बे च भी यह गाना लोग जो पंजाबी ने उन्होंने सुनिया और यह गाना मेरे बहुत दिल के करीब है गाना तुम्हें भी याद आ जाएगा तो तुम देखना कि पानी दिया छल्ला हो मन तू हो मैं हूँ प्यार दिया गल्ला हो मन तू हो मैं हूँ कुछ गल्ला तू करे कुछ गल्ला मैं करूं ये ना साड़ी गलबा पानी दिया छल्ला शुरू हुई मेरे माइंड च सीगा देसी खाड़कू टाइप गाने चल रहे थे है ना बट मैं चाहता सी कि कोई प्लेबैक सिंगर अगे आ और ओदे च फिरोज खान ओनू इंट्रोड्यूस किया इस गाने राही और लोगों ने अज भी लुकी है मानते कि पंजाब से अगर प्लेबैक वॉइस है दैट इज फिरोज खान फिर इस तरह की और बहुत वॉइस आ गई अपनी जिंदगी की फिलोसफी की है मैं लगता है कि मैं बहुत ज्यादा मंदिर मस्जिद गुरुद्वारे नहीं जाता सर ठीक है आई बिलीव कि गॉड इज एवरीवेयर जो भी हवा चल रही है जो भी महक आ रही है जो भी ऐसी साह लै रहे हैं यह सारा दिस इज ऑल नेचर इज गॉड और मैंने लगता है कि जस्ट हार्डवर्क एंड हार्डवर्क बाकी चीज होर कोई भी सोचने वाली है ही नहीं कि मेरी किस्मत च की लिखा है यह मैं उधर जावगा तो मिल जाएगा इधर जावगा तो आ मिल जाएगा इधर जाके मंगिए असं अपनी मन की शांति लिए सब जगह जाइए नो प्रॉब्लम बट उपर वाला देख रहा तो कि तुम मेहनत कितनी कर रहे और वो तुहाड़ी मेहनत से जब पाग लगा देगा You will be a successful person. ते तुहाड़े हाथ से एक ही चीज रह गई है just hard work and hard work. हाँ जी मैं कहा तुहाड़ा हुण तक की म्यूजिकल जर्नी has been for more than 25 years in the industry. उदों दा वक्त आज दा वक्त कहिंदे भी acoustic music ते digital music ते आजकल दा auto tuning भी बहुत होण लग गई है. So do you feel any pressure of this race at all? देखिए टेक्नोलॉजी तो हमेशा चेंज होंगे रहेगी और होनी भी चाहिए हर साल ठीक है ना क्योंकि जब तक टेक्नोलॉजी चेंज नहीं होगी तब तक तुसी मजा नहीं आएगा तो उस चीज का ना कि उत्थे खड़ जाएंगे फिर तो सारी चीज एक जगह पर खड़ गई तो रिकॉर्डिंग जितों स्टार्ट हुई टू ट्रैक तो एच एम वी सारे म्यूजिशियन एक रूम च बैठे हैं सिंगर सेंटर से खड़ा हुआ एक ही रूम च शायद बच्चे नूं नहीं पता होगा कि एक इंस्ट्रूमेंट रिकॉर्ड करके असीं बाद चो दी टोन बना के मिक्स करने आ रिवर मिले उस वेले सारा कट्ठे एक रूम च उस तो बाद फिर आगे ट्रैक सैपरेट करने फोर ट्रैक आया फिर 16 ट्रैक आ गया हुण डिजिटल आ गया आई एम वेरी हैप्पी कि मैं वो टू ट्रैक वेख्या सो आई या मैं उहदे च कम कीता होया जो अज दा म्यूजिशियन पैदा हो रहा है या म्यूजिक्टर या कुछ उहनूं वो एरा सिर्फ उहनूं देखे हुआ उन्हें यूट्यूब पर कितना नहीं हुआ सो आई एम द वेरी लकीस्ट परसन कि मैं 70 पीस ऑर्केस्ट्रा को बबू मान का गाना जेड़ा से दिल तो पागल है 70 म्यूजिशियन सर 70 म्यूजिशियन सन सर 70 क्योंकि मैंने ऐसी कहा कि लक्ष्मीकांत पैरेलाल के म्यूजिक चैनल आ सकते हैं मेरे म्यूजिक च भी आते मैं जो टू ट्रैक देख रहा आई वॉन्ट टू मैं अज भी वो चीज अपने म्यूजिक के किसी ना किसी तरीके लैके आना चाहना कि सारे एक दूजे का मजा आए तो कहते पहले थोड़ी जी वॉइस कर लेना फिर वो रिदम कर लेना फिर रिदम तो बाद फिर म्यूजिक फिर सिंगर को चला जाना उन्होंने मजा आना शुरू होता है सो आई वॉन्ट टू कीप दैट मूड इन माई म्यूजिक टूडे ऑल्सो मैं डिजिटल तो ट्राई करना और सम आओ मैं लगता है क्योंकि मैं वो वेखे हुआ है कि मैं एक्सपीरियंस इधर अरेंज कराना सारे
जो हम सिंफनी सुनते हैं दैट इज द रियल म्यूजिक. बट मैंने वो सीखा और वो अरेंज किया पूरा आपके पंजाबी गानों में. एंड टुडे आल्सो आई वांट मैं अभी मेरी मन की इच्छा और मैं उस प्रोजेक्ट पे भी काम कर रहा हूँ. आई वांट टू यूज दैट सिम्फनी फ्रॉम पराग और रशिया एंड कोलैबोरेशन करना चाह रहा हूँ मैं कुछ पंजाबी के साथ. एंड समथिंग समथिंग इज इन माय माइंड और मेरी कहीं बात भी चल रही है जे होया तो फिर वर्ल्ड का जो सब तो बड़ा म्यूजिक है वो ऐसे कोलैबोरेट करेंगे अपने पंजाबी कंपोजिशंस के नाल सिंगर्स के. आई लुक फॉरवर्ड टू इट. आई लुक फॉरवर्ड. नाउ बिफोर आई रैप अप मैं शुरू भी यार करदा वरिंदर सरानी दा जिन्ना करके आज तो ना गल करने दा मौका मिला. एंड बिफोर आई फाइनलाइज वरिंदर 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 मेरे बहुत अच्छे बहुत ही सोने दोस्त ने और जी ओना नाल गल गल चलती रहती है. एंड ही इज रियली फ्रॉम हार्ट और मुलाकात करा दी इस बारे पूरे ऑस्ट्रेलिया और सारी जगह सारी गल हो गई. On behalf of the whole voice आजकल team, मैं invite करना चाहूँगा तो किसी न किसी दिन ऑस्ट्रेलिया आके जरा तुसी symphony दी गल कीती है ऐसे एक दिन opera house दे विच iconic place. But that, I want to do that. और God willing होएगा है क्योंकि जो सपना लेता जो सोचे है उस तो उतने रब ने देता है. मैं हर बार गल करना कि भाई जे मैं वेखा अपने बल्ले कुछ नहीं मेरे पल्ले जे मैं वेखा रहमत होती फिर बल्ले बल्ले और बल्ले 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 करा ले. One stop answer to your Australian education and visa matters. GEMCO Sydney. Dream big, achieve big. Fiji Times. Be with the times.